ਸਰਕਾਰ ਦੇ ਵੱਲੋਂ ਬਣਾਏ ਗਏ ਕਾਲੇ ਕਾਨੂੰਨਾਂ ਦੇ ਵਿਰੋਧ ਦੇ ਵਿੱਚ ਬੜੇ ਸਬਰ ਦੇ ਨਾਲ ਸੰਜਮ ਦੇ ਨਾਲ ਇਸ ਸ਼ਾਂਤਮਈ ਰੋਸ ਧਰਨੇ ਦੇ ਵਿੱਚ ਸ਼ਿਰਕਤ ਕਰਨ ਵਾਸਤੇ ਆਏ ਮੁਅੱਜ਼ਜ਼ ਹਾਜ਼ਰੀਨ ਆਓ ਸਭ ਤੋਂ ਪਹਿਲਾਂ ਗੁਰਦੇਵ ਪਾਤਸ਼ਾਹ ਦੀ ਬਖਸ਼ਿਸ਼ ਮੁਕੱਦਸ ਫਤਿਹ ਬੁਲੰਦ ਕਰੀਏ ਪਿਆਰ ਸਹਿਤ ਆਖਣਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਬੜੇ ਥੋੜੇ ਸਮੇਂ ਦੇ ਵਿੱਚ ਤੁਹਾਡੇ ਨਾਲ ਥੋੜੀਆਂ ਜਿਹੀਆਂ ਵਿਚਾਰਾਂ ਸਾਂਝੀਆਂ ਕਰਨੀਆਂ ਨੇ, ਕੁਛ ਵਿਚਾਰਧਾਰਕ ਨੁਕਤੇ ਹੋਣਗੇ। ਅਸੀਂ ਇਤਿਹਾਸਕ ਨਜ਼ਰੀਏ ਦੇ ਵਿੱਚ ਇਵੇਂ ਦੀਆਂ ਜੰਗਾਂ ਨੂੰ ਕਿਵੇਂ ਲੜਿਆ ਅਤੇ ਕਿਵੇਂ ਅਸੀਂ ਇਸ ਨੂੰ ਲੜਨਾ ਹੈ। ਪਹਿਲੀ ਗੱਲ ਤਾਂ ਇਹ ਕਿ ਜੋ ਕੁਛ ਕੱਲ੍ਹ ਇੱਥੇ ਘਟਨਾਕ੍ਰਮ ਵਾਪਰਿਆ ਉਹ ਤੁਸੀਂ ਸਾਰਿਆਂ ਹੀ ਵੇਖਿਆ। ਉਹਦਾ ਇੱਕੋ ਨਿਸ਼ਾਨਾ ਸੀ, ਇੱਕ ਤਾਂ ਸਾਡੇ ਉੱਪਰ ਜਿੱਥੇ ਸਰਕਾਰ ਦੇ ਵੱਲੋਂ ਹਮਲਾ ਕਰਾਉਣਾ, ਔਰ ਦੂਸਰਾ ਸੀ ਕਿ ਅਸੀਂ ਹਿੰਸਕ ਹੋ ਕੇ ਉਹਨਾਂ ਦਾ ਜਵਾਬ ਦੇਈਏ ਅਤੇ ਉਹ ਲੋਕ ਕਹਿ ਸਕਣ ਕਿ ਇਹਨਾਂ ਲੋਕਾਂ ਨੇ ਸਾਡੇ ਉੱਪਰ ਕੋਈ ਹਿੰਸਾ ਕੀਤੀ ਹੈ, ਕੋਈ ਪਥਰਾਅ ਕੀਤਾ ਹੈ। ਪਰ ਤੁਸੀਂ ਸਬਰ, ਸਿਦਕ ਦਾ, ਸੰਜਮ ਦਾ, ਸਿਰੜ ਦਾ ਉਹ ਨਜ਼ਾਰਾ ਕੀਤਾ ਕਿ ਜਿੰਨਾ ਵੀ ਪਥਰਾਅ ਕੀਤਾ ਗਿਆ, ਜੋ ਕੁਛ ਸਾਡੇ ਖਿਲਾਫ ਬੋਲਿਆ ਗਿਆ ਸਾਰਾ ਉਹਨਾਂ ਦੇ ਵੱਲੋਂ ਕੀਤਾ ਗਿਆ, ਸਾਡੇ ਵੱਲੋਂ ਕੋਈ ਨਹੀਂ ਕੀਤਾ ਗਿਆ। ਔਰ ਇਹ ਸਾਡੀ ਇਸ ਜੰਗ ਦੇ ਵਿੱਚ ਸਭ ਤੋਂ ਵੱਡਾ ਹਥਿਆਰ ਹੈ ਕਿ ਅਸੀਂ ਕਿੰਨੀ ਔਰ ਕਿਹੜੀ ਹੱਦ ਤੱਕ ਅਸੀਂ ਸਬਰ ਦੇ ਵਿੱਚ ਰਹਿ ਸਕਦੇ ਹਾਂ, ਅਸੀਂ ਸੰਜਮ ਦੇ ਵਿੱਚ ਰਹਿ ਸਕਦੇ ਹਾਂ। ਕਿਉਂਕਿ ਸਾਡੇ ਇਸ ਜਿਹੜਾ ਸੰਘਰਸ਼ ਹੈ ਇਹਦੇ ਵਿੱਚ ਸਾਡੇ ਕੋਲ ਜਿਹੜਾ ਸਭ ਤੋਂ ਵੱਡਾ ਹਥਿਆਰ ਹੈ ਨਾ, ਉਹ ਹੈ ਹੀ ਸਬਰ ਹੈ। ਕਿਉਂਕਿ ਅਸੀਂ ਇੱਥੇ ਹਥਿਆਰਬੰਦ ਜੰਗ ਲੜਨ ਨਹੀਂ ਆਏ, ਅਸੀਂ ਸਬਰ ਦੇ ਨਾਲ ਜਬਰ ਦਾ ਮੁਕਾਬਲਾ ਕਰਨ ਆਏ ਹਾਂ। ਅਸੀਂ ਪਹਿਲੇ ਦਿਨ ਵੀ ਸਟੇਜ ਤੋਂ ਇੱਕ ਗੱਲ ਕਹੀ ਸੀ ਕਿ ਇਸ ਸੰਘਰਸ਼ ਦੇ ਵਿੱਚ ਜੇਕਰ ਅਸੀਂ ਤਵਾਰੀਖ ਦੇ ਨਜ਼ਰੀਏ ਤੋਂ ਵੇਖਣਾ ਤੇ ਸਾਡਾ ਜਿਹੜਾ ਮਰਕਜ਼ ਹੈ ਉਹ ਪੰਜਾ ਸਾਹਿਬ ਹੈ, ਸਾਡਾ ਮਰਕਜ਼ ਜਿਹੜਾ ਉਹ ਗੁਰੂ ਕੇ ਬਾਗ ਦਾ ਮੋਰਚਾ ਹੈ ਕਿ ਤੁਸੀਂ ਜਿੰਨਾ ਮਰਜ਼ੀ ਜਬਰ ਕਰੋ, ਅਸੀਂ ਸਬਰ ਦੇ ਨਾਲ ਤੁਹਾਨੂੰ ਬਰਦਾਸ਼ਤ ਕਰਕੇ ਦੱਸਾਂਗੇ ਕਿ ਅਸੀਂ ਬਰਦਾਸ਼ਤ ਕਿੰਨਾ ਕਰ ਸਕਦੇ ਹਾਂ, ਅਸੀਂ ਤੁਹਾਨੂੰ ਦੱਸਾਂਗੇ ਕਿ ਅਸੀਂ ਕਿੰਨਾ ਸੰਜਮ ਦੇ ਵਿੱਚ ਰਹਿ ਸਕਦੇ ਹਾਂ। ਉਸ ਤੋਂ ਬਾਅਦ ਜਿੰਨਾ ਸੰਗਤ ਨੇ ਸਹਿਯੋਗ ਦਿੱਤਾ, ਕਿਉਂਕਿ ਇਹਨਾਂ ਦਾ ਇੱਕ ਨਿਸ਼ਾਨਾ ਸੀ ਕਿ ਸਾਡੀ ਹਿੰਸਕ ਪ੍ਰਵਿਰਤੀ ਤੋਂ ਬਾਅਦ ਇਹ ਲੋਕ ਇੱਥੋਂ ਖਦੇੜੇ ਜਾਣਗੇ, ਇਹ ਭੱਜ ਜਾਣਗੇ ਤੇ ਸੱਚ ਜਾਣਿਓ ਸਾਡਾ ਇਕੱਠ ਵਧਿਆ। ਤੁਸੀਂ ਸਹਿਯੋਗ ਦਿੱਤਾ ਹੈ ਤੇ ਕੇਵਲ ਪੰਜਾਬ ਵਾਲੇ ਵੀਰਾਂ ਨੇ ਨਹੀਂ, ਜਦੋਂ ਰਾਤੀ ਮੈਨੂੰ ਹਰਿਆਣਾ ਖਾਪ ਪੰਚਾਇਤਾਂ ਦੇ ਇੱਕ ਵੀਰ ਦਾ ਫੋਨ ਆਇਆ, ਤੁਹਾਡੇ ਨਾਲ ਖੜੇ ਹਾਂ, ਤੁਹਾਡੇ ਨਾਲ ਖੜਾਂਗੇ, ਤੁਹਾਡੇ ਕੋਲ ਜਾਵਾਂਗੇ ਤੇ ਸੱਚ ਜਾਣਿਓ। ਹੁਣ ਮੇਰੀ ਪੰਨੂ ਸਾਹਿਬ ਦੇ ਨਾਲ ਵੀ ਗੱਲ ਹੋਈ ਤੇ ਉਹ ਵੀਰ ਇੱਥੇ ਮੰਚ ਦੇ ਉੱਪਰ ਵੀ ਆਏ ਤੇ ਸਾਨੂੰ ਇੰਜ ਲੱਗਾ ਕਿ ਅਸੀਂ ਇਸ ਸੰਘਰਸ਼ ਦੇ ਵਿੱਚ ਇੱਕ ਸਾਂਝੀ ਵਾਲਤਾ ਦਾ ਰੂਪ ਵੀ ਸਿਰਜਿਆ ਕਿ ਜੇਕਰ ਇੱਕ ਧਿਰ ਜਿਹੜੀ ਹੈ ਇੱਕ ਖਾਸ ਨਾਰੇ ਦੇ ਅਧੀਨ ਸਾਡੇ ਉੱਪਰ ਜ਼ਬਰ ਕਰਦੀ ਹੈ ਤੇ ਜਿਹੜੇ ਲੋਕ ਉਹਦੇ ਜ਼ਬਰ ਦੇ ਸ਼ਿਕਾਰ ਨੇ ਉਹ ਇਕੱਠੇ ਹੋ ਕੇ ਸਾਂਝੀ ਵਾਲਤਾ ਦਾ ਇੱਕ ਸਬੂਤ ਦੇ ਰਹੇ ਨੇ। ਵਕੀਲ ਭਾਈਚਾਰਾ ਐਡਵੋਕੇਟ ਰੰਧਾਵਾ ਸਾਹਿਬ ਦੀ ਅਗਵਾਈ ਦੇ ਵਿੱਚ ਇੱਥੇ ਆਇਆ, ਬਹੁਤ ਲੋੜ ਹੈ। ਲੋੜ ਇਸ ਗੱਲ ਦੀ ਹੈ ਕਿ ਸੋਸ਼ਲ ਮੀਡੀਆ ਦੇ ਵਿੱਚ ਬਾਰ ਬਾਰ ਮਾਨਸਿਕ ਤੌਰ ਤੇ ਤਣਾਅ ਪੈਦਾ ਕਰਨ ਦੇ ਵਾਸਤੇ ਇਹ ਖਬਰਾਂ ਆ ਰਹੀਆਂ ਨੇ ਜੀ ਕੇਸ ਦਰਜ ਕਰ ਦਿੱਤੇ ਜਾਣਗੇ, ਦੇਸ਼ ਧਰੋਹ ਦੇ ਕੇਸ ਦਰਜ ਕਰ ਦਿੱਤੇ ਜਾਣਗੇ, UAPA ਜਿਹੜੀ ਹੈ ਉਹ ਲਗਾ ਦਿੱਤੀ ਜਾਵੇਗੀ, ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਚੁੱਕ ਕੇ ਲਿਜਾਇਆ ਜਾਵੇਗਾ। ਇਹਦਾ ਵਾਸਤੇ ਜਿਹੜੀਆਂ ਉਹਦੀਆਂ ਜੁਡੀਸ਼ੀਅਲ ਗਰਾਊਂਡਸ ਨੇ, ਜਿਹੜੀਆਂ ਉਹਦੀਆਂ ਅਦਾਲਤੀ ਜਿਹੜੀਆਂ ਉਹਦੀਆਂ ਧਾਰਾਵਾਂ ਨੇ, ਉਹਨਾਂ ਦੇ ਬਾਰੇ ਇਹ ਜਾਣਕਾਰੀ ਰੱਖਦੇ ਨੇ ਤੇ ਉਹਨਾਂ ਨੇ ਬਹੁਤ ਵਧੀਆ ਸਾਨੂੰ ਇੱਕ ਤਰ੍ਹਾਂ ਦੇ ਨਾਲ ਕਹਿ ਸਕਦੇ ਹਾਂ ਕਿ ਆਪਣੀ ਸਹਿਮਤੀ ਵੀ ਦਿੱਤੀ ਹੈ ਤੇ ਉਹਨਾਂ ਨੇ ਭਰੋਸਾ ਵੀ ਦਵਾਇਆ ਕਿ ਅਸੀਂ ਤੁਹਾਡੇ ਨਾਲ ਖੜੇ। ਦੂਸਰੀ ਗੱਲ, ਇੱਕ ਫੀਡੋ ਕਾਸਟੋ ਦੀ ਕਿਤਾਬ ਹੈ, ਉਹਦਾ ਪੰਜਾਬੀ ਅਨੁਵਾਦ ਵੀ ਮਿਲਦਾ, ਇਤਿਹਾਸ ਮੈਨੂੰ ਸਹੀ ਸਾਬਤ ਕਰੇਗਾ। ਜਦੋਂ ਅਸੀਂ ਸੱਚ ਦੇ ਨਾਲ ਖੜੇ ਹਾਂ, ਜਦੋਂ ਅਸੀਂ ਸੱਚ ਦੀ ਜੰਗ ਲੜ ਰਹੇ ਹਾਂ ਤੇ ਲੋਕੀ ਬੇਸ਼ੱਕ ਸਾਡੇ ਉੱਪਰ ਜਿੰਨਾ ਮਰਜ਼ੀ ਚਿੱਕੜ ਸੁੱਟਣ, ਇੱਕ ਗੱਲ ਯਾਦ ਰੱਖਿਓ ਕਿ ਇਤਿਹਾਸ ਸਾਨੂੰ ਸਹੀ ਸਾਬਤ ਕਰੇਗਾ। ਬੋਲੇ ਤੁਹਾਡੇ ਪ੍ਰਤੀ, ਮੇਰੇ ਪ੍ਰਤੀ, ਪੰਨੂ ਸਾਹਿਬ ਪ੍ਰਤੀ, ਭੰਧੇਰ ਸਾਹਿਬ ਪ੍ਰਤੀ ਅੱਜ ਤੇ ਕੋਈ ਸ਼ੰਕੇ ਖੜੇ ਕਰ ਸਕਦਾ ਹੈ, ਇਤਿਹਾਸ ਨੇ ਕਿਸੇ ਨੂੰ ਮਾਫ਼ ਨਹੀਂ ਕਰਨਾ। ਜਦੋਂ ਇਤਿਹਾਸ ਦੀ ਤੱਕੜੀ ਤੋਲਦੀ ਹੈ ਨਾ ਤੇ ਫਿਰ ਆਪਣੇ ਆਪ ਪਤਾ ਲੱਗ ਜਾਂਦਾ ਹੈ ਕਿ ਸਰਦਾਰ ਕੌਣ ਹੈ, ਗਦਾਰ ਕੌਣ ਹੈ। ਕਿਸੇ ਦੇ ਕਹਿਣ ਦੇ ਨਾਲ ਨਾ ਕੋਈ ਗਦਾਰ ਬਣਦਾ ਨਾ ਕੋਈ ਸਰਦਾਰ ਬਣਦਾ। ਪਰ ਅਸੀਂ ਇੱਕ ਖਿਆਲ ਰੱਖਣਾ ਹੈ, ਸਾਡੇ ਉੱਪਰ ਜਿੰਨੇ ਮਰਜ਼ੀ ਕੋਈ ਸ਼ਬਦੀ ਹਮਲੇ ਕਰੇ, ਅਸੀਂ ਸ਼ਾਂਤੀ ਦੇ ਨਾਲ ਉਸ ਚੀਜ਼ ਦਾ ਜਵਾਬ ਦੇਣਾ ਹੈ।
ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਉਸ ਸਥਾਨ ਦੇ ਉੱਪਰ ਹਾਂ ਜਿੱਥੋਂ ਕਦੀ ਸ਼ਹਾਦਤ ਤੋਂ ਬਾਅਦ ਉਹਨਾਂ ਦਾ ਸੀਸ ਇਹਨਾਂ ਗਲੀਆਂ ਦੇ ਵਿੱਚੋਂ ਦੀ ਭਾਈ ਜੈਤਰ ਜੀ ਦੇ ਸਿਰ ਦੇ ਉੱਪਰੋਂ ਦੀ ਹੋ ਕੇ ਲੰਘਿਆ ਹੋਵੇਗਾ ਤੇ ਮੈਂ ਤੁਹਾਨੂੰ ਉਹਨਾਂ ਦੀ ਜ਼ਿੰਦਗੀ ਦੀ ਇੱਕ ਛੋਟੀ ਜਿਹੀ ਘਟਨਾ ਦੱਸਦਾ ਹਾਂ ਬਾਬਾ ਬਕਾਲਾ ਸਾਹਿਬ ਜਿਸ ਵੇਲੇ ਸ਼ੀਹੇ ਮਸੰਦ ਨੇ ਗੁਰੂ ਸਾਹਿਬ ਦੇ ਉੱਪਰ ਗੋਲੀ ਚਲਾ ਦਿੱਤੀ ਉਹਦੇ ਤੋਂ ਬਾਅਦ ਬਾਬਾ ਮੱਖਣ ਸ਼ਾਹ ਲਵਾਣਾ ਆਪਣੇ ਸਾਥੀਆਂ ਨੂੰ ਲੈ ਕੇ ਪਹੁੰਚਿਆ ਜਿਸ ਦਾ ਜ਼ਿਕਰ ਗੁਰ ਪ੍ਰਤਾਪ ਸੂਰਜ ਗ੍ਰੰਥ ਚ ਮਿਲਦਾ ਹੁੱਤੇ ਸਵਾਰ ਪੰਜ ਸੈ ਅੰਕ ਲੀਏ ਤੀਰ ਤੇਗ ਤੁਫੰਗ ਕਿ ਬਾਬਾ ਮੱਖਣ ਸ਼ਾਹ ਲਵਾਣਾ ਆਪਣੇ 500 ਹਥਿਆਰਬੰਦ ਸਾਥੀ ਲੈ ਕੇ ਪਹੁੰਚਿਆ ਤੇ ਧੀਰਮਲ ਦੇ ਨਾਲ ਨਾਲ ਸ਼ੀਹੇ ਮਸੰਦ ਦੀਆਂ ਵੀ ਮਸ਼ਕਾਂ ਬੰਨ ਲਈਆਂ ਤੇ ਮੇਰੇ ਗੁਰਦੇਵ ਪਾਤਸ਼ਾਹ ਨੇ ਮਸ਼ਕਾਂ ਖਿਲਾ ਦਿੱਤੀਆਂ ਸੀ ਪਤਾ ਕੀ ਕਿਹਾ ਸੀ ਉਹਨਾਂ ਕਿਹਾ ਸੀ ਜਿਹੜੀ ਵੱਡੀ ਜੰਗ ਹੈ ਉਹ ਅਸੀਂ ਸਰਕਾਰ ਦੇ ਨਾਲ ਲੜਨੀ ਹੈ ਅਸੀਂ ਭਰਾ ਮਾਰੂ ਜੰਗ ਦੇ ਸ਼ਿਕਾਰ ਵੀ ਹੋਣਾ ਬੇਸ਼ੱਕ ਸਾਨੂੰ ਮਾੜਾ ਕਹਿੰਦੇ ਨੇ ਕਹਿ ਲੈਣ ਦਿਓ ਸਾਡੇ ਭਰਾ ਨੇ ਕਦੀ ਤਾਂ ਅਹਿਸਾਸ ਕਰਨਗੇ ਨਾ ਵੀ ਅਹਿਸਾਸ ਕਰਨਗੇ ਇਤਿਹਾਸ ਤਾਂ ਇਸ ਗੱਲ ਦਾ ਨਖੇੜਾ ਕਰੇਗਾ ਵੀ ਅਸੀਂ ਤੇ ਉਸ ਗੁਰੂ ਦੇ ਵਾਰਸ ਹਾਂ ਕਰਤਾਰਪੁਰ ਦੀ ਜੰਗ ਦੇ ਵਿੱਚ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦੇ ਸਾਹਮਣੇ ਪੈਂਦੇ ਖਾਂ ਨੇ ਹੁਣ ਹੱਥੀਂ ਸਿਖਾਇਆ ਹੱਥੀਂ ਸ਼ਸਤਰ ਵਿੱਦਿਆ ਸਿਖਾਈ ਦੁਸ਼ਮਣ ਬਣ ਕੇ ਸਾਹਮਣੇ ਖੜਾ ਤੇ ਗੁਰਦੇਵ ਪਾਤਸ਼ਾਹ ਨੇ ਉਸਨੂੰ ਕਿਹਾ ਪੈਂਦੇ ਖਾਂ ਵਾਰ ਕਰ ਪੈਂਦੇ ਖਾਂ ਨੇ ਵਾਰ ਕੀਤਾ ਪਾਤਸ਼ਾਹ ਨੇ ਰੋਕ ਲਿਆ ਫਿਰ ਪਾਤਸ਼ਾਹ ਕਹਿੰਦੇ ਨੇ ਪੈਂਦੇ ਖਾਂ ਮੈਂ ਰੋਹ ਦੇ ਵਿੱਚ ਨਹੀਂ ਆਇਆ ਮੈਂ ਗੁੱਸੇ ਚ ਨਹੀਂ ਆਇਆ ਤੂੰ ਹੋਰ ਵਾਰ ਕਰਨਾ ਪੈਂਦੇ ਖਾਂ ਨੇ ਦੂਸਰਾ ਵਾਰ ਕੀਤਾ ਪਾਤਸ਼ਾਹ ਨੇ ਫਿਰ ਵੀ ਵਾਰ ਨਹੀਂ ਕੀਤਾ ਕਹਿੰਦੇ ਪੈਂਦੇ ਖਾਂ ਆਤਮਾ ਇਜਾਜ਼ਤ ਨਹੀਂ ਦਿੰਦੀ ਕਿ ਮੈਂ ਤੈਨੂੰ ਇੱਕ ਮੌਕਾ ਹੋਰ ਨਾ ਦੇਵਾਂ ਚੱਲ ਇੱਕ ਵਾਰ ਹੋਰ ਕਰ ਲਾ ਉਹਨੇ ਤੀਜਾ ਵਾਰ ਵੀ ਕੀਤਾ ਪਾਤਸ਼ਾਹ ਨੇ ਤਲਵਾਰ ਦੇ ਉੱਪਰ ਰੋਕਣ ਤੋਂ ਬਾਅਦ ਜਦੋਂ ਆਪ ਵਾਰ ਕੀਤਾ ਨਾ ਤੇ ਬੜੇ ਪਿਆਰ ਦੇ ਨਾਲ ਇੱਕ ਸ਼ਬਦ ਕਹੇ ਜਿਹੜੇ ਦਬਸਤਾਨੇ ਮਜ਼ਾਹਬ ਇੱਕ ਫਾਰਸੀ ਦੀ ਕਿਤਾਬ ਹੈ ਉਸਦਾ ਲਿਖਾਰੀ ਜਿਹੜਾ ਹੈ ਮੁਹੰਮਦ ਅਰਦਸਤਾਨੀ ਹੈ ਉਸਨੇ ਮੁਹਸਨ ਜਿਹੜਾ ਉਹਦੀ ਮੁਹਸਨ ਫਾਨੀ ਦੀ ਕਿਤਾਬ ਦੇ ਵਿੱਚ ਜਿਹੜੀ ਗੱਲ ਆਈ ਹੈ ਨਾ ਉਹ ਕਹਿੰਦਾ ਗੁਰਦੇਵ ਪਾਤਸ਼ਾਹ ਨੇ ਬੜੇ ਪਿਆਰ ਦੇ ਨਾਲ ਵਾਰ ਕੀਤਾ ਤੇ ਆਪਣੀ ਜ਼ਬਾਨ ਤੋਂ ਪਤਾ ਕੀ ਕਿਹਾ ਜਦਨ ਈ ਨੇਸਤ ਬੱਲੋ ਜਦਨ ਈ ਅਸਤ ਉਹ ਮੇਰੇ ਪੁੱਤਰਾ ਵਾਰ ਇੰਜ ਦੀ ਵਾਰ ਇੰਜ ਕਰੀਦਾ ਤੇ ਜ਼ਮੀਨ ਤੇ ਸੁੱਟ ਦਿੱਤਾ ਅਸੀਂ ਤੇ ਦੁਸ਼ਮਣ ਦੇ ਉੱਪਰ ਵੀ ਪਿਆਰ ਦੀ ਗੱਲ ਕਰਦੇ ਹਾਂ ਸਾਡਾ ਗੁਰੂ ਤਾਂ ਉਸ ਵੇਲੇ ਜਦੋਂ ਦੇਗ ਦੇ ਵਿੱਚ ਬੈਠਾ ਉਬਾਲਿਆ ਜਾ ਰਿਹਾ ਸੀ ਤੇ ਸਾਈਂ ਮੀਆਂ ਮੀਰ ਕਹਿ ਰਹੇ ਸੀਗੇ ਕਿ ਮੈਂ ਜੋ ਤੁਸੀਂ ਕਹੋ ਕਰ ਸਕਦਾ ਤੇ ਮੇਰਾ ਗੁਰੂ ਕਹਿ ਰਿਹਾ ਸਭ ਕੋ ਮੀਤ ਹਮ ਆਪਨ ਕੀਨਾ ਹਮ ਸਦਨਾ ਕੇ ਸਾਚਨ ਅਸੀਂ ਆਪਣੇ ਭਰਾਵਾਂ ਪ੍ਰਤੀ ਕੋਈ ਵੈਰ ਵਿਰੋਧ ਦਵੈਸ਼ ਈਰਖਾ ਮਨ ਦੇ ਵਿੱਚ ਨਹੀਂ ਰੱਖਣੀ ਕਿਉਂਕਿ ਮੈਂ ਬਾਰ ਬਾਰ ਕਹਿ ਰਿਹਾ ਇਤਿਹਾਸ ਜਿਹੜਾ ਉਹ ਸਹੀ ਸਾਬਤ ਕਰੇਗਾ ਸਾਨੂੰ ਅਸੀਂ ਸੰਜਮ ਚ ਰਵਾਂਗੇ ਅਸੀਂ ਸਬਰ ਦੇ ਵਿੱਚ ਰਵਾਂਗੇ ਅਸੀਂ ਪਿਆਰ ਦੇ ਨਾਲ ਜਿਹੜੀ ਆਪ ਇਕੱਠੇ ਰਹਿ ਕੇ ਏਕਤਾ ਚ ਰਹਿ ਕੇ ਅਸੀਂ ਸਰਕਾਰ ਦੇ ਨਾਲ ਇਸ ਜ਼ੁਲਮ ਦੇ ਖਿਲਾਫ਼ ਜੰਗ ਲੜਾਂਗੇ ਅਸੀਂ ਆਪਣੀ ਊਰਜਾ ਆਪਣੇ ਭਰਾਵਾਂ ਦੇ ਖਿਲਾਫ ਵੇਸਟ ਨਹੀਂ ਕਰਨੀ ਜਿਹੜਾ ਕਰਦਾ ਕਰਦਾ ਰਹਿਣ ਦੋ ਉਹਨੂੰ ਮੁਬਾਰਕ ਹੈ ਖੁਸ਼ੀ ਦੇ ਨਾਲ ਗੱਲਾਂ ਝੋਲੀਆਂ ਚ ਪਵਾਓ ਪਰ ਅਸੀਂ ਜਿਹੜੀ ਸਾਡੀ ਜੰਗ ਹੈ ਉਹ ਸਰਕਾਰ ਦੇ ਨਾਲ ਹੀ ਰਹੇਗੀ ਸਾਡਾ ਤਾਂ ਨਜ਼ਰੀਆ ਕਿਵੇਂ ਦਾ ਹੈ ਕਿ ਜਦੋਂ ਪੈਂਦੇ ਖਾਂ ਜ਼ਮੀਨ ਤੇ ਪਿਆ ਦੁਸ਼ਮਣ ਹੈ ਤੜਫ ਰਿਹਾ ਹੈ ਤੇ ਪਾਤਸ਼ਾਹ ਫਿਰ ਵੀ ਢਾਲ ਦੀ ਛਾਂ ਕਰਕੇ ਕਹਿੰਦੇ ਨੇ ਪੈਂਦੇ ਖਾਂ ਗਰਮੀਆਂ ਦੇ ਦਿਨ ਹੈ ਤੇਰਾ ਆਖਰੀ ਵਕਤ ਹੈ ਕਿਤੇ ਤੇਰੇ ਚਿਹਰੇ ਤੇ ਧੁੱਪ ਪੈ ਰਹੀ ਹੈ ਆਪਣਾ ਆਖਰੀ ਕਲਮਾ ਤੇ ਪੜ੍ਹ ਲਾ ਤੇ ਪੈਂਦੇ ਖਾਂ ਕਹਿੰਦਾ ਪਾਤਸ਼ਾਹ ਹੁਣ ਅੱਲਾ ਦਾ ਕਲਮਾ ਕਿਹੜਾ ਪੜ੍ਹਨਾ ਹੁਣ ਤਾਂ ਤੇਰੀ ਤੇਗ ਨੇ ਕਲਮਾ ਪੜ੍ਹ ਦਿੱਤਾ ਅਸੀਂ ਇਸ ਜੰਗ ਨੂੰ ਜਿੱਤਣਾ ਹੈ ਸਾਡਾ ਨਿਸ਼ਾਨਾ ਕੇਂਦਰ ਦੀ ਸਰਕਾਰ ਹੈ ਸਾਡਾ ਨਿਸ਼ਾਨਾ ਉਹ ਹੈ ਕਿ ਉਹਨਾਂ ਨੇ ਕਿਸ ਤਰ੍ਹਾਂ ਦੇ ਉੱਪਰ ਸਾਡੇ ਤੇ ਗੱਲ ਜ਼ੁਲਮ ਕੀਤਾ ਹੈ ਮੇਰੇ ਵੀਰੋ ਇੱਕ ਖਿਆਲ ਕਰਦੇ ਹੋ ਪ੍ਰਵਿਰਤੀਆਂ ਕੀ ਹੁੰਦੀਆਂ ਨੇ ਇਹ ਕਾਇਰ ਪ੍ਰਵਿਰਤੀਆਂ ਹੁੰਦੀਆਂ ਨੇ ਇਹਨਾਂ ਨੂੰ ਸਮਝਣ ਦੀ ਕੋਸ਼ਿਸ਼ ਹੈ ਕਿੰਨੀ ਵਾਰੀ ਮੈਂ 26 ਤਰੀਕ ਦਾ ਪਹਿਲੇ ਦਿਨ ਦਾ ਇੱਥੇ ਸਵੇਰੇ 7:30 ਦਾ ਉਸ ਵੇਲੇ ਦਾ ਜਦੋਂ ਸਭ ਤੋਂ ਪਹਿਲਾਂ ਸਾਡੇ ਉੱਪਰ ਜਿਹੜੇ ਅਥਰੂ ਗੈਸ ਸੁੱਟੀ ਗਈ ਸਾਡਾ ਪਹਿਲਾ ਜਥਾ ਸੀ 40 ਨੌਜਵਾਨਾਂ ਦਾ ਬਾਕੀ ਜਿਹੜੇ ਲੀਡਰ ਨੇ ਬਾਅਦ ਦੇ ਵਿੱਚ ਆਏ 26 ਨਵੰਬਰ ਸਵੇਰੇ 7:30 ਦੇ ਅਸੀਂ ਇੱਥੇ ਹੈ ਔਰ ਇਸ ਸਾਰੀ ਭੀੜ ਦੇ ਵਿੱਚ ਅਸੀਂ ਕਿੰਨੀ ਵਾਰੀ ਉਹਨਾਂ ਲੋਕਾਂ ਨੂੰ ਨਸ਼ਰ ਕੀਤਾ ਜਿਹੜੇ ਇੱਥੇ ਨਸ਼ਾ ਵੇਚਣ ਦੀ ਕੋਸ਼ਿਸ਼ ਕਰਦੇ ਸੀ ਜਿਹੜੇ ਅਸੀਂ ਹਿੰਸਾ ਭੜਕਾਉਣ ਦੀ ਇੱਥੇ ਕੋਸ਼ਿਸ਼ ਕਰਦੇ ਸੀ ਜਿਹੜੇ ਨੌਜਵਾਨਾਂ ਨੂੰ ਵਰਕ ਲਾਉਣ ਦੀ ਕੋਸ਼ਿਸ਼ ਕਰਦੇ ਸੀ ਪਰ ਉਹਦੇ ਬਾਵਜੂਦ ਕੀ ਅਸੀਂ ਇਹਨਾਂ ਦੇ ਚਪੇੜ ਵੀ ਮਾਰੀ ਹੈ ਨਹੀਂ ਇਹ ਸਾਡਾ ਕੰਮ ਹੀ ਨਹੀਂ ਹੈ ਕਿ ਕਿਸੇ ਇਕੱਲੇ ਦੇ ਉੱਪਰ ਹਿੰਸਕ ਭੀੜ ਦੇ ਰੂਪ ਦੇ ਵਿੱਚ ਕਰ ਦਈਏ ਕੁਛ ਇਹ ਸਾਡੀ ਕੌਮੀ ਪ੍ਰਵਿਰਤੀ ਨਹੀਂ ਹੈਗੀ
ਤੁਸੀਂ ਕਿਤੇ ਇਤਿਹਾਸ ਤੋਂ ਮੈਨੂੰ ਚੁੱਕ ਕੇ ਇੱਕ ਉਦਾਹਰਣ ਦੇ ਦਿਓ ਕਿ 50-60 ਸਿੱਖਾਂ ਨੇ ਮਿਲ ਕੇ ਕਿਸੇ ਇੱਕ ਬੰਦੇ ਤੇ ਹਮਲਾ ਕੀਤਾ ਹੋਵੇ। ਨਹੀਂ, ਇਹ ਸਾਡੀ ਕੌਮੀ ਖਸਲਤ ਨਹੀਂ ਹੈਗੀ, ਇਹ ਸਾਡੀ ਪ੍ਰਵਿਰਤੀ ਨਹੀਂ ਹੈਗੀ, ਇਹ ਇਹਨਾਂ ਲੋਕਾਂ ਦੀ ਪ੍ਰਵਿਰਤੀ ਹੈ ਜਿਹੜੇ ਬਾਰ ਬਾਰ ਸਾਡੇ ਉੱਪਰ ਹਮਲੇ ਕਰਦੇ ਨੇ, ਹਿੰਸਕ ਭੀੜਾਂ ਦੇ ਰੂਪ ਚ ਕਰਦੇ ਨੇ, ਹਮੇਸ਼ਾ ਤੋਂ ਕਰਦੇ ਆਏ ਨੇ, ਕੱਲ ਤੱਕ ਫਿਰ ਇਹਨਾਂ ਨੇ ਕੀਤੇ ਨੇ। ਪਰ ਅਸੀਂ ਰਹਿਣਾ ਸਬਰ ਦੇ ਵਿੱਚ, ਅਸੀਂ ਏਕਾ ਨਹੀਂ ਤੋੜਨਾ, ਅਸੀਂ ਕਿਸੇ ਵੀ ਰੂਪ ਤੋਂ ਦੁਸ਼ਮਣ ਨੂੰ ਇਹ ਮੌਕਾ ਨਹੀਂ ਦੇਣਾ ਕਿ ਅਸੀਂ ਆਪਸ ਦੇ ਵਿੱਚ ਪਾਟੇ ਹੋਏ ਹਾਂ ਜਾਂ ਸਾਡੇ ਵਿੱਚ ਕੋਈ ਮਤ ਭੇਦ ਜਾਂ ਮਨ ਭੇਦ ਨੇ। ਸਾਡਾ ਏਕਤਾ, ਸਾਡਾ ਸਬਰ, ਸਾਡਾ ਸੰਜਮ ਤੇ ਸਾਡਾ ਇਹਨਾਂ ਸਾਰਿਆਂ ਸੰਕਲਪਾਂ ਦੇ ਵਿੱਚ ਰਹਿ ਕੇ ਸਰਕਾਰ ਨੂੰ ਇਸ ਗੱਲ ਦੇ ਉੱਪਰ ਲੈ ਕੇ ਆਉਣਾ ਕਿ ਇਹ ਜਿਹੜੇ ਕਾਲੇ ਕਾਨੂੰਨ ਬਣਾਏ ਗਏ ਨੇ, ਜਿਹੜੇ ਤਿੰਨੇ ਐਕਟ ਨੇ, ਚਾਹੇ ਉਹਦੇ ਚ ਟ੍ਰੇਡ ਐਂਡ ਕਮਰਸ ਦੀ ਗੱਲ ਹੈ, ਚਾਹੇ ਅਸੈਂਸ਼ਲ ਅਕੋਮੋਡਿਟੀ ਐਕਟ ਜਿਹੜਾ ਉਹਦੇ ਵਿੱਚ ਅਮੈਂਡਮੈਂਟਸ ਦੀ ਗੱਲ ਹੈ, ਤੇ ਜਾਂ ਫਿਰ ਕੰਟਰੈਕਟ ਫਾਰਮਿੰਗ ਦੀ ਗੱਲ ਹੈ। ਮੈਂ ਤੇ ਅਸੀਂ ਸਾਰੇ ਬੜੇ ਲਿਖ ਕੇ ਲਿਆਉਂਦੇ ਸੀਗੇ, ਕੱਲ ਫਿਰ ਤੁਹਾਨੂੰ ਪਹੁੰਚਾ ਦੇਵਾਂਗੇ, ਹਮੇਸ਼ਾ ਤੋਂ ਇਸ ਸਟੇਜ ਦੇ ਉੱਪਰ ਵੰਡੇ ਵੀ ਜਾ ਰਹੇ ਨੇ। ਇਹ ਜਿਹੜੇ ਤਿੰਨ ਕਾਨੂੰਨ ਨੇ ਇਹਨਾਂ ਦੇ ਬਾਰੇ ਸਰਕਾਰ ਕੀ ਕਹਿੰਦੀ ਹੈ, ਤੇ ਸਾਨੂੰ ਪਤਾ ਕਿ ਇਹਨਾਂ ਦੇ ਨੁਕਸਾਨ ਕੀ ਹੈ। ਕਿਸੇ ਵੀ ਟੇਬਲ ਦੇ ਉੱਪਰ, ਕਿਸੇ ਵੀ ਮੇਜ਼ ਦੇ ਉੱਪਰ ਸਰਕਾਰ ਸਾਡੇ ਨਾਲ ਇਹਨਾਂ ਬਿੱਲਾਂ ਦੇ ਬਾਰੇ ਚਰਚਾ ਕਰ ਸਕਦੀ ਹੈ। ਅਸੀਂ ਇਕੱਲੀ ਇਕੱਲੀ ਗੱਲ ਨੂੰ ਖੋਲ੍ਹ ਕੇ ਰੱਖ ਦੇਵਾਂਗੇ ਕਿ ਇਹ ਜਿਹੜੇ ਕਾਨੂੰਨ ਨੇ ਕਿਸ ਤਰ੍ਹਾਂ ਦੇ ਨਾਲ ਸਾਡਾ ਨੁਕਸਾਨ ਕਰਨਗੇ। ਸੋ ਅਸੀਂ ਵੱਧ ਤੋਂ ਵੱਧ ਜਾਗਰੂਕ ਹੋਣਾ, ਅਸੀਂ ਇਹਨਾਂ ਕਾਨੂੰਨਾਂ ਦੇ ਬਾਰੇ ਜਾਣਨਾ। ਅਸੀਂ ਆ ਸੜਕੀ ਜੰਗ ਨਹੀਂ ਲੜਨੀ, ਇਹ ਲੋਕ ਲੜਨਗੇ, ਅਸੀਂ ਤਾਂ ਸ਼ਬਦੀ ਜੰਗ ਲੜਾਂਗੇ ਸਰਕਾਰ ਦੇ ਨਾਲ ਮੇਜ਼ ਦੇ ਉੱਪਰ ਬਹਿ ਕੇ, ਤੇ ਜਿੱਤਾਂਗੇ। ਸਾਨੂੰ ਕਿਹਾ ਜਾਂਦਾ ਸੀ ਨਾ ਕਿ ਮੈਦਾਨੇ ਜੰਗ ਦੇ ਵਿੱਚ ਸ਼ਮਸ਼ੀਰਾਂ ਦੇ ਨਾਲ ਲੜ ਲੈਂਦੇ ਨੇ ਤੇ ਕਲਮਾਂ ਦੀ ਜੰਗ ਹਾਰ ਜਾਂਦੇ ਨੇ। ਅਸੀਂ ਇਹਨਾਂ ਨੂੰ ਦੱਸਣਾ ਕਿ ਅਸੀਂ ਸ਼ਮਸ਼ੀਰਾਂ ਦੇ ਅੱਗੇ ਸਬਰ ਪੈਦਾ ਕਰਾਂਗੇ ਤੇ ਟੇਬਲ ਦੇ ਉੱਪਰ ਜਾ ਕੇ ਕਲਮਾਂ ਦੀ ਜੰਗ ਜਿੱਤਾਂਗੇ। ਕੋਈ ਸਾਡੇ ਖਿਲਾਫ਼ ਕੀ ਕਹਿੰਦਾ ਇਤਿਹਾਸ ਇਸ ਦਾ ਨਖੇੜਾ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ।